ਲਓ ਜੀ ਵੱਢੀ ਜਾਂਦੇ ਕਣਕ, ਇੱਧਰ ਵੱਢ ਗਏ ਹੁਣ ਟੈਂਕ ਭਰਾਉਣਾ ਜੀ। ਸ਼ਾਮ ਆਈਏ, ਬਹਿ ਜਾ ਇੱਥੇ ਆ ਜਾ। ਬਹੁਤ ਵਧੀਆ ਮੁੰਡਾ, ਬਹੁਤ ਮਿਹਨਤ ਕਰਦਾ ਬੰਨੇ। ਆਪ ਹੋਏ ਨੇ ਮੂਹਰੇ, ਦੇਖੋ ਕੀ ਕਰਦੇ ਨੇ। ਆ ਜੀ ਟਰਾਲੀ ਗਈ ਆ ਖੁੱਬ, ਤੇ ਹੁਣ ਲੱਗੇ ਵਾ ਅਸੀਂ ਕੱਢਣ। ਉਹ ਦੇਖੋ 35 ਮਾਰਦਾ ਨਾ, ਜੋ ਨਹੀਂ ਹਿੱਲੀ। ਫੱਟੀ ਲਾ ਫੱਟੀ, ਓ ਆ ਜਾ ਸਿੰਮੂ ਇੱਧਰ ਆ ਜਾ ਓਏ। ਉਹ ਜੀ ਕੰਬਾਈਨ ਵਾਲੇ ਹੈਵੀ ਡਰਾਈਵਰ ਦੇਖ ਲਓ, ਕੰਧ ਢਾਤੀ ਪੈਕ ਕਰਦੇ ਨੇ। ਉਹ ਕੰਧ ਢਾ ਗਏ ਹਲੇ, ਹੁਣ ਰਾਂ ਕਰਾ ਜੀ। ਅੱਤ ਕਰਾਤੀ, ਅੱਤ ਨਹੀਂ ਜੀ। ਮੰਡੀ ਲਿਆਂਦੀ ਟਰਾਲੀ, ਲੱਜੇ ਖਾਲੀ ਕਰਨ। ਦੇਖਦੇ ਹਾਂ ਅੱਗੇ ਬਹਿਨੇ ਆਉਂਦੇ ਆਪਣੇ ਬੰਦੇ ਹੁਣ। ਵੈਲਕਮ ਬੈਕ ਟੂ ਅਵਰ ਚੈਨਲ। ਅੱਜ ਲੱਗੇ ਕਣਕ ਵੱਢਣ। ਆਹ ਭਾਜੀ ਹੁਣੀ ਪਤਾ ਨਹੀਂ ਕਿਹਦੀ ਲੋਲੋ ਵੱਟੀ ਜਾਂਦੇ ਆ। ਬਾਬਾ ਟੋਆ ਹੀ ਪਾਤਾ ਇੰਨਾ ਨੇਚੀ। ਕਾਂਢੀ ਇੰਨੀ ਲੇਟ ਕਾਹਦੇ ਹੋ ਗਏ? ਜੱਗੇ ਭਾਈ ਦੇ ਦੋ ਨਿਆਣੇ, ਉਹ ਬੰਨੇ ਵੱਢਣ ਆਇਆ ਜੀ। ਅੱਧੇ ਘੰਟੇ ਦਾ ਬਣਨਾ ਵਲੌਗ ਦਾ ਏਦਾਂ ਹੀ। ਕਿਆ ਬੰਦ ਕਰਿਆ ਟਰੈਕਟਰ? ਰਹਿਣ ਦੇਣਾ ਸਟਾਰਟ ਹੀ। ਕੋਈ ਗੱਲ ਨੀ ਯਾਰ, ਇਹੀ ਤਾਂ ਟੈਨਸ਼ਨ ਆ। ਨਿਊਜ਼ੀਲੈਂਡ ਪੈਂਦੀ ਘਾਟਾ ਇੱਥੇ ਬਾਹਰ ਹੀ ਰਹੋ, ਇੱਥੇ ਖੂਹ ਤੇ ਨੀ ਰਹਿਣਾ। ਕਰਦਾ ਸ਼ੁਰੂ ਤੋਂ ਪਤਾ ਕਰਦਾ, ਮਾਮੇ ਦਾ ਮੁੰਡਾ ਆਇਆ ਜਗਾ। ਹਾਂ ਜਿੱਥੇ ਮਰਜੀ ਜਾ, ਮਰਜੀ ਜਾ, ਸਵੇਰੇ ਚੱਲ ਜਾਂਦਾ ਅਗਲਾ, ਸ਼ਾਮ ਨੂੰ ਆਇਆ ਨਾ ਦਿਹਾੜੀ ਪਾ ਕੇ। ਲਓ ਜੀ ਲੱਗਿਆ ਪੱਲੜ ਖੁੱਲਣ। ਕਾਂਢੀ ਖੋਲੋ, ਚਾਰਜ ਨਹੀਂ ਹੈਗੇ, ਹੈਲਪ ਲਾਈਏ ਨਾ ਤੁਹਾਨੂੰ, ਫੇਰ ਕਹਿਮ ਹੋਣਾ ਤੁਸੀਂ ਦੱਸੀ। ਚੱਲਾ ਹਿੱਲ ਲੈਣ ਹਿੰਦਾ ਭਾਈ, ਚੱਲਾ ਕਹੀ ਲੈਣ, ਐਨ ਕੰਮ ਇੱਥੇ ਤਾਂ ਹੋ ਗਿਆ, ਪੱਲੜ ਖੋਲਿਆ ਹੀ ਨਹੀਂ, ਇਹਦੀ ਨਾ ਕਰਦੀ ਮਾੜਾ ਜਿਹਾ ਪੱਛੇ ਨੂੰ। ਕਾਂਢੀ ਖੋਲੋ, ਹੈਂ ਪਲਾਈਓ ਪਲਾਈਓ, ਪਿੰਡ ਨਹੀਂ ਸਾਡੇ ਮਿਲਦੀ ਹਿੱਲ, ਸਾਡੇ ਪਿੰਡ 'ਚ ਨਹੀਂ ਪੀਂਦੇ ਹਿੱਲ। ਉਹ ਚੱਲਦੀ ਕੰਬਾਈਨ, ਅੱਜ ਇੱਕ ਲੈਣ ਆਹ ਵੱਢਣੀ, ਇੱਕ ਨਾਲ ਦੀ ਅਤੇ ਇੱਕ ਦੂਜੀ। ਉਹ ਸਾਡਾ ਛੋੜ ਗਿਆ ਸ਼ਾਮ ਵੱਢਤੇ ਤਾਤੀ, ਉਹਦੇ ਕੋਲ ਆ। ਹੋਇਆ ਕੀ ਤੈਨੂੰ?
ਸਸਤੀ ਪਾਈ ਸਵੇਰੇ ਸਵੇਰੇ। ਚਲੋ ਮਿਲਦੇ ਹਾਂ ਪੱਲੜ ਖੋਲ ਕੇ। ਪੱਲੜ ਖੁੱਲ ਗਏ ਆ ਸਾਰੇ। ਲਓ ਜੀ ਮੀਲ ਆ ਗਈ ਕਾਂਡੀ ਦੀ, ਹੁਣ ਕਾਂਡੀ ਨੇ ਕਾਇਮ ਹੋਣਾ। ਰੱਖ ਲਾ, ਪੀਣੀ ਨੀ, ਪੀ ਲਾ ਪਾਲਾ ਫੇ ਹੁਣੀ ਪੀਣੀ ਆ। ਸਿੱਧੇ ਭਾਜੀ ਇਹਦੇ ਬਾਰੇ ਬੋਲੋ ਕੁਝ ਯਾਰ। ਇੱਕ ਤਾਂ ਇੱਧਰ ਦੇ ਕੰਪੈਨ ਵਾਲੇ ਚਾਹੀਦੇ ਆ। ਹਾਂ ਆਪੀ ਕਣਕ ਵਰਤੇ ਆ ਮੁੰਡੇ, ਆ ਕੰਪੈਨ ਮੈਂ ਕਹਿੰਦਾ ਸਾਰੇ ਲਈ ਵਰਤੋ, ਇਸ ਕੰਪੈਨ ਨੂੰ ਇਹਨੂੰ ਵਰਤੋ, ਇਹਨੂੰ ਯੂਜ਼ ਕਰੋ, ਇਹਨੂੰ ਯੂਜ਼ ਕਰੋ, ਕੰਪੈਨ ਨੂੰ ਵਰਤੋ, ਇਹਨੂੰ ਵਰਤੋ। ਇਹ ਕੰਪੈਨ ਨਾਲ ਫੈਸਿਲਿਟੀ ਆ ਕੋਈ ਨਹੀਂ ਦਿੰਦਾ, ਕੰਪੈਨ ਵੀ ਲੈ ਕੇ ਆਉਂਦੇ, ਬੰਨੇ ਪੜਦੇ ਆ, ਹੈਲ ਵੀ ਬਣਾਉਂਦੇ ਆ, ਮੁੰਡੇ ਦੀ ਹੈਲ ਪੜਾਈ ਆ, ਕੰਪੈਨ ਵੀ ਇਹਦੀ ਤੇ ਹੈਲ ਵੀ ਇਹਦੀ। ਬੰਨੇ ਵੱਢਣ ਲਾ ਆ, ਆਪਣੇ ਖੂਹ ਤੇ ਰਹਿੰਦਾ ਵੀ ਭਾਈ, ਪਤਾ ਨੀ ਕੀ ਰੇਂਜ ਰੱਖਣੇ ਪਹੁੰਚ ਜਾਂਦੇ। ਬੰਨੇ ਵੱਢਤੇ ਪਹਿਲੋਂ ਕਰ ਦੇ ਤੇ ਦਾਤੀ ਨੂੰ ਗਿਆ, ਮੂਹਰੇ ਟੁੱਟ ਗਈ। ਚੱਲ ਬਹੁਤ ਵਧੀਆ ਕੀਤਾ। ਆਪ ਹੋਏ ਨੇ ਮੂਹਰੇ, ਦੇਖੋ ਕੀ ਕਰਦੇ ਨੇ। ਭਾਜੀ ਟਰਾਲੀ ਗਈ ਆ ਖੁੱਬ ਤੇ ਹੁਣ ਲੱਗੇ ਵਾ ਅਸੀਂ ਕੱਢਣ। ਉਹ ਦੇਖੋ 35 ਮਾਰਦਾ ਨਾ, ਜੋ ਨਹੀਂ ਹਿੱਲੀ। ਫੱਟੀ ਲਾ ਫੱਟੀ, ਓ ਹੁਣ ਸਾਈਡ ਤੇ ਪਾ ਕੇ ਦੇਖਣ ਲੱਗੇ ਆ ਟੋਚਨ। ਹਿੱਲਦੀ ਨਹੀਂ ਹੈਗੀ ਟਰਾਲੀ, ਜ਼ਿਆਦਾ ਖੋਭ ਲਈ ਆ। ਬਾਕੀ ਦੇਖਦੇ ਹਾਂ ਹੁਣ ਕੀ ਬਣਦਾ। ਨਹੀਂ ਬਣਦੀ ਪਈ ਗੱਲ।
ਗੇੜੇ ਨਹੀਂ ਰਲਦੇ ਦੋਨਾਂ ਟਰੈਕਟਰਾਂ ਦੇ, ਜ਼ੋਰ ਪੂਰਾ ਮਾਰਦੇ ਆ ਦੋਨੋਂ। ਚੱਕੋ ਤਾਂ ਬੰਨਦੇ ਪਰੋਲੇ। ਓਕੇ ਹੁਣ ਅਸੀਂ ਸਾਈਡ ਚੇਂਜ ਕਰਕੇ ਪਾਇਆ ਟਰੈਕਟਰ, ਹੁਣ ਦੇਖਦੇ ਹਾਂ ਕੀ ਬਣਦਾ ਜੁੜਦਾ। ਹੁਣ ਸ਼ਾਇਦ ਨਿਕਲੇ ਹੀ ਜਾਵੇ, ਦੇਖਦੇ ਹਾਂ। ਇੱਧਰ ਸਿੰਮੂ ਸਲਾਹਾਂ ਦਿੰਦਾ, ਕਹਿੰਦੇ ਇੱਧਰ ਨੂੰ ਰੱਖੀ। ਬਿਸ਼ਨੋਈ ਗਰੁੱਪ ਗਿਆ ਹੈ ਵੇਚਣ। ਟਰੈਕਟਰ ਕਹਿੰਦਾ ਗਲਤ ਲਿਆ ਭਾਜੀ। ਆ ਜਾ ਸਿੰਮੂ ਇੱਧਰ ਆ ਜਾ ਓਏ। ਲੈ ਗਿਆ ਲੈ ਗਿਆ ਵੀ ਲੈ ਗਿਆ। ਉਹ ਜੀ ਟਰਾਲੀ ਭਰ ਗਈ ਆ, ਹੁਣ ਕੰਬਾਈਨ ਚੱਲੀ, ਹੁਣ ਸੱਦਾਂਗੇ ਇੱਕ ਦੋ ਦਿਨਾਂ ਤੱਕ ਅਤੇ ਹੁਣ ਇਹਨੂੰ ਲੱਗਿਆ ਕੱਢਣ। ਪਹਿਲਾਂ ਇਕੱਲੇ ਨਾਲ ਕੱਢ ਕੇ ਦੇਖਦੇ ਹਾਂ ਨਿਕਲਦੀ ਕਿ ਨਹੀਂ। ਹਾਂਜੀ ਤੇਰਾ ਟਰਬੋ ਜੇ ਹੁਣੇ ਕਰਾਇਆ ਤੇਰਾ ਇੰਜਨ, ਹੁਣੇ ਕਰਾਇਆ ਤੇਰਾ ਸਾਰਾ। ਹਜੇ ਅਸੀਂ ਕਾਂਡੀ ਬਰੋ ਨੂੰ ਬਹੁਤ ਮਿਸ ਕਰ ਰਹੇ ਹਾਂ। ਵਿਹਲੇ ਹੋ ਗਏ ਸ਼ੁਰੂ ਹੋ ਰਹੇ ਆ ਲੈ ਵਿਹਲੇ ਕਿੱਥੇ ਆ। ਉਹ ਜੀ ਕੰਬਾਈਨ ਵਾਲੇ ਹੈਵੀ ਡਰਾਈਵਰ ਦੇਖ ਲਓ, ਕੰਧ ਢਾਤੀ ਪੈਕ ਕਰਦੇ ਨੇ। ਉਹ ਕੰਧ ਢਾ ਗਏ ਹਲੇ, ਹੁਣ ਰੰਗ ਰਾਏ
ਨਹੀਂ ਆ ਦੇਖ ਲੋ ਜਾਂਦੇ ਜਾਂਦੇ ਇਹ ਤਾਂ ਕਹਿੰਦੇ ਕੋ ਖਾਂਦੇ ਪੀਂਦੇ ਵੀ ਨਹੀਂ ਸੀ ਚੰਗੇ ਭਲੇ ਸੱਤ ਅੱਠ ਖੇਤ ਵੱਢ ਕੇ ਚੱਲ ਗਏ ਆਹੋ ਉਹ ਤਾਂ ਕੋਈ ਨਾ ਕੰਧ ਦੀ ਕਿਹੜੀ ਗੱਲ ਆ ਆਂਟੀ ਭਰਾ ਨਾਲ ਆ ਮਿਸਤਰੀ ਨਾਲ ਠੇਕੇਦਾਰ ਨਾਲ ਰੱਖਿਆ ਆ ਲੇਬਰ ਵੀ ਨਾਲ ਹੀ ਘੁੰਮਦੀ ਮਗਰ ਦੇਖ ਲਓ ਤੁਸੀਂ ਕੀ ਹੋਇਆ ਕੀ ਹੋਇਆ ਉਹ ਬ੍ਰੇਕ ਬ੍ਰੇਕ ਨਹੀਂ ਲੱਗੀ ਭਾਜੀ ਤੂੰ ਪਿੱਛੇ ਰੌਣਕ ਉਹਦੇ ਕਰਕੇ ਹੋਇਆ ਹੋਇਆ ਤਾਂ ਕੋਈ ਵੀ ਨਹੀਂ ਯਾਰ ਉਹ ਮਾੜੀ ਜਿਹੀ ਕੰਧ ਡਿੱਤੀ ਆ ਉਹ ਕੰਧ ਡਿੱਤੀ ਉੱਧਰ ਚਲੋ ਚੱਲਦਾ ਇੰਨਾ ਕੁ ਪਤਾ ਲੱਗੇ ਨਵੇਂ ਡਰਾਈਵਰ ਰੱਖੀ ਮੰਡੀ ਲਿਆਂਦੀ ਟਰਾਲੀ ਲੱਗੇ ਖਾਲੀ ਕਰਨ ਹੁਣ ਦੇਖ ਰਹੇ ਹਾਂ ਅੱਗੇ ਬਹਿੰਦੇ ਆਉਂਦੇ ਆਪਣੇ ਬੰਦੇ ਹੁਣ ਦੇ ਤਾਂ ਹੁੰਦਾ ਸਟਾਰਟ ਇੱਕ ਤਾਂ ਬੈਟਰੀ ਡਾਊਨ ਹੋ ਗਿਆ ਬਾਈ ਵਧਾਈਆਂ ਹੋ ਗਿਆ ਜੀ ਟਰੈਕਟਰ ਸਟਾਰਟ ਉਹ ਅੱਖਾਂ ਹੀ ਨਹੀਂ ਮਾਰਨੀਆਂ ਸਾਨੂੰ ਪਤਾ ਵੱਡੀਆਂ ਲਵਾਈਆਂ ਲਾਈਟਾਂ ਸਾਈਡ 'ਤੇ ਕਰਦੀ ਹੈ ਟਰਾਲੀ ਖਾਲੀ ਹੋ ਗਈ ਹੈ ਮੰਡੀ ਪਹੁੰਚ ਗਏ ਸੀਗੇ ਭਾਜੀ ਮੰਡੀ ਆਏ ਆ ਟਰਾਲੀ ਖਾਲੀ ਹੋ ਗਈ ਆ ਹੁਣ ਲਾ ਦਈਏ ਟਰੈਕਟਰ ਸਾਈਡ 'ਤੇ ਕੱਢ ਦਈਏ ਅਤੇ ਲਾਊਗੇ ਪੱਖਾ ਪੁੱਖਾ ਪੱਖਾ ਲਾਉਣਾ ਉੱਦਾਂ ਹੀ ਆਪਦੀ ਨਾ ਸੈਟਿੰਗ ਆਪਣੀ ਇੱਦਾਂ ਹੀ ਭਰ ਦੇ ਇੱਦਾਂ ਹੀ ਭਰ ਦੇ ਆਹ ਪੂਰੀ ਟਰਾਲੀ ਲਿਆਉਂਦੀ ਸੀਗੀ ਹੈਗੇ ਆ ਪੰਜ ਛੇ ਕੱਤੇ ਬਾਕੀ ਇਹਨੇ ਲੱਗ ਜਾਣਾ ਟਾਈਮ ਉਹਲੇ ਬਾਕੀ ਕੋਲ ਸਾਹਿਬ ਨੂੰ ਪੁੱਛੀਏ ਹੈ ਭਾਜੀ ਕਹਿੰਦੇ ਟਰੈਕਟਰ ਵਧੀਆ ਵਧੀਆ ਤਿਆਰ ਕੀਤਾ ਭਾਜੀ ਕੀ ਕਹਿੰਦਾ ਕਹਿੰਦਾ ਤਿਆਰ ਤਾਂ ਵਧੀਆ ਪਰ ਜ਼ੋਰ ਨਹੀਂ ਮਾਰਦਾ ਉਹ ਇੱਦਾਂ ਨਹੀਂ 855 ਵਾਲਿਆਂ ਨੂੰ ਦੁੱਖ ਲੱਗਣਾ ਹਾਂ ਉਹ ਵੀ ਆ ਖਾਲੀ ਉਹ ਵੀ ਆ ਚੈੱਕ ਮੈਂ ਚੈੱਕ ਕਰਕੇ ਆਇਆ ਵਿੱਚ ਕੋਈ ਦਾਣਾ ਰਹਿਣ ਤਾਂ ਨਹੀਂ ਦਿੱਤਾ ਨਹੀਂ ਨਹੀਂ ਫਾਸ ਆ ਝਾੜੂ ਮਾਰ ਪੈਣ ਵਿੱਚ ਚੰਗੀ ਤਰ੍ਹਾਂ ਚੱਲ ਅੱਗੇ ਕਰ ਕਰਦੀ ਅੱਗੇ ਰੁਕ ਜਾ ਹਲੇ ਨੀ ਰੌਲਾ ਪਾਉਣ ਲੱਗਾ ਦੇਖ ਲੋ 50 ਰੁਪਏ ਚ ਇੱਕ ਮਹੀਨਾ ਕਹਿੰਦਾ 500 ਇਹਨੂੰ ਕਿੱਦਾਂ ਸਸਤਾ ਮਿਲ ਗਿਆ ਬਹਿਣਾ
ਇੱਥੇ ਬਹਿਣਾ ਕਹਿੰਦੇ ਆ ਟਰੈਕਟਰ ਭੇਜਤਾ ਆਪਾਂ ਤੁਹਾਨੂੰ ਸਿੰਮੂ ਦੇ ਹੱਥ ਜਾਂਦਾ ਉੜਿਆ ਜੀ ਅਸੀਂ ਰਹਿ ਗਏ ਦੋ ਤਿੰਨ ਜਾਣੇ ਹੁਣ ਬਸ ਇੱਥੇ ਸਕੂਟਰੀ ਛੱਡ ਗਿਆ ਸਕੂਟਰੀ ਚੈੱਕ ਕਰਨੀ ਇਹਦੀ ਹੁਣ ਲਓ ਜੀ ਚਾਂਡੀ ਭਰਾ ਨੇ ਚਾਹ ਮੰਗਾ ਲਈ ਆ ਚਾਹ ਦੇਖੋ ਕਿੰਨੀ ਗਈ ਕੱਪ ਵੀ ਦੇਖੋ ਕਿੱਡਾ ਗਿਆ ਚਾਹ ਉੱਥੋਂ ਵੀ ਅੱਧੀ ਚਾਂਡੀ ਚਾਹ ਨਹੀਂ ਪੀਂਦਾ ਲਓ ਜੀ ਮੁੰਡੇ ਲਿਆ ਖਾਣ ਨੂੰ ਕਾਂਡੀ ਭਰਾ ਸੇਵਾ ਹੀ ਬਹੁਤ ਕਰਦਾ ਆਪਣੀ ਕਾਂਡੀ ਯਾਰ ਬੀਜੀ ਕਿੰਨਾ ਹੋ ਗਿਆ ਕੰਡਾ ਕੰਡਾ ਲਾ ਕੇ ਕੰਡਾ ਲਾ ਤਾ ਆ ਸ਼ੁਰੂ ਹੋ ਗਿਆ ਆ ਇਧਰੋਂ ਨਾਲ ਨਾਲ ਸਾਨਾ ਵੀ ਲਾਈ ਜਾਂਦੇ ਆ ਹਾਂਜੀ ਬੰਦੇ ਸੱਦ ਲਏ ਆ ਫਿਰ ਦੂਰੋਂ ਹੁਣ ਵੱਡੇ ਬੰਦੇ ਦੱਸੀ ਆਈ ਕਿਆ ਅੱਜ ਬੋਲਦਾ ਨੀ ਮੁੰਡਾ ਕੀ ਹੋਇਆ ਮੈਂ ਫਿਰ ਲਾਈ ਆ ਪੂਰੀ ਮੰਡੀ ਜਾ ਜਿਵੇਂ ਸਾਰੇ ਬੰਦੇ ਸੱਦੇ ਆ ਭਾਜੀ ਵੀ ਸੱਦੇ ਆ ਸਿੰਮੂ ਭਾਜੀ ਕਿੱਦਾਂ ਕੀ ਹੋਇਆ ਸੋਨੇ ਜਿਹਾ ਲੱਗਦਾ ਹੈ ਦੱਸ ਮੈਨੂੰ ਕੀ ਹੋਣਾ ਕੀ ਦੌੜਨ ਅੱਗੇ ਹੱਲੇ ਹੁਣ ਤਾਂ ਆਏ ਆ ਤੁਸੀਂ ਆਪਾਂ ਤਾਂ ਵਿਹਲੇ ਆ ਦੇਖ ਲਓ ਭਾਜੀ ਭਾਜੀ ਮੈਂ ਤਾਂ ਇੱਥੇ ਖੜਾ ਹੀ ਦੋ ਬੰਦੇ ਹੀ ਵਿਆਹ ਆਪਣੇ ਕੋਲ ਇੱਕ ਆ ਭਾਜੀ ਇੱਕ ਉਹ ਭਾਜੀ ਨਹੀਂ ਨਹੀਂ ਸਾਰਾ ਕੁਛ ਚੱਲੂ ਇੱਦਾਂ ਹੀ ਬਲੌਗ ਚ ਕੰਡਾ ਵੀ ਲੱਗੀ ਜਾਂਦਾ ਨਾਲ ਨਾਲ ਕੰਡਾ ਲਾਤਾ ਆ ਭਾਜੀ ਦੱਸ ਫੂਸ ਵੇਚਣਾ ਨਹੀਂ ਨਹੀਂ ਫੂਸ ਹੀ ਪਕਾਉਣਾ ਉਸ ਤੋਂ ਬਸ